100 बच्चा है ते 90 विशेरियां है। अच्छा जी, ये भी हाँ ये भी बहुत बड़ी गल है जी। ते 10 बच्चे जेड़े आ हाँ जी वो स्टालियन बन दा हक रख दे। अच्छा भाई, जिवें ओ बाई जी पिछे प्रेम करी जांदा बाई नू जी, सरदार सुखबीर सिंह बादल हाँ जी, जेडे अचेचा तौर ते ठीक है जी भी उत्थे सिक्योरिटी भेज दो, मैं घोड़े देख के आने। बहुत शकीन लगता इन्हें धोन ते। हैलो, नमस्ते आदाब, सत श्री अकाल। मैं हाँ ताड़ा वीर युद्धवीर सिंह पवार, तो तुसी देख रहे हो तुहाडा चैनल केड़ा जट ऑन ट्रैवल। मिंटू रोडे वाले बाई दे आए हुए हैं इतने स्टड फार्म ते, पिछे मिंटू रोडे वाला घोड़ा नेम समुंदर, हजे तक मैनू लगता ये नेम भी नहीं किसी नूं पता, समुंदर नाम है इस स्टालियन का। तो एक गल होर दसदा, जेडे एक बंदे नूं मैं पुछया रूमरस ना फैलाओ यार तुसी इस बिल्कुल सच बोलो, मैं उन्होंने पूछा मैं यार मिंटू रोडे वाला घोड़ा किवें है, कहिंदा भाई रिजल्ट तो बहुत तकड़े है घोड़े दे, पर जिहड़ा ना कद है नहीं भाई 66 इंच दा कद है, क्यों झूठ बोलदे आ तुसीं? मैं मतलब भी मैं तो हुण मैनूं ऐ लगा भी शायद किसी होर घोड़े की गल करदे आ, इन्नी हाइट है घोड़े की, तो इस तरीके का रूमर्स तुसीं ना फैलाओ। तो भाई का बहुत वड्डा नाम है इस फील्ड दे विच, बड़ा वधिया सुभाअ है। तो आप होर भी गल्लां इन्हां तों आपां जाणदे आं, तो जिन्होंने सबसक्राइब नहीं किया प्लीज़ सबसक्राइब कर दो मेरे चैनल नूं, तो बैल आइकन भी दबा दो, तो वीडियो नूं जिहड़ा ना शेयर करो ज़्यादा तो ज़्यादा, जिहड़े न्यू होर्स लवर अपने नाल जुड़ सकन और इस शौक नूं आपां दूर दूर तक अपनी विरासत नूं संभाल सकीए, तो साडी भी मेहनत पल्ले पवे। बाईआं दी जिन्हां दी सारी उम्र इन्हां च टप गई है, जे बहुत वीर ने जिहड़े जिहड़ा ना जिन्हां तों आपां हिडन जैम्स जाण के तुहानूं दस्सांगे। खोल तां खोल दो भाई जी, ये भी बेचारा जिहड़ा ना। अच्छा भाई जी, थोड़े को इत्थे स्टड फार्म ते कौन कौन पहुंचया जी? तुसी गल्लां काफी दस रहे, मैं चलो शेयर कीती है। सब तो वधिया तो सन खुशी दी गल है। हां जी जी, सरदार सुखबीर सिंह बादल हां जी, जे अचेचा तौर ते ठीक है जी अपने इत्थे घरे आए। हां जी, उदों हालांकि वो इन्ने बिजी सीगे, इलेक्शनां दा टाइम सीगा। हां जी, रात दे 10 बजे सी ये। ठीक है जी, समेत सारा जने उन्हें आमला फिलहाल देख लो कि होंदा है। हाँ जी, सानू पिछे छड के हाँ जी वो सानू मिलना आए। ठीक है जी, उन्होंने साडे नाल इन्ना वधिया ढंग नाल साडा मान सम्मान जिहड़ा वधिया उन्होंने नाल। हाँ जी, ते घोड़े नू उन्हें इन्ना पसंद किया। हाँ जी, उदों दोबारा साडे इत्थे पिंड च ग्रेड बनना सी ते ग्रेड दा उद्घाटन करन आए सीगे। ओके जी, वो स्पैशल फिर साडे कोले आए। ठीक है जी, तीजी बार ये सी भी साडे इत्थे संत जरनैल सिंह पिंडावाला दा दिन मनाउंदे हुंदे आ। अच्छा जी, वो भी ये पिंड है उही? हाँ जी हाँ जी, वो साडे चाचा जी सीगे। अच्छा, चाचा जी? हाँ जी हाँ जी हाँ जी, उन्हां दा ये सामने उन्हां जन्म स्थान गुरद्वारा। अच्छा, गुरद्वारा उन्हां दा जन्म स्थान? हाँ जी, वाह मारवाड़ी पंजाब दे विच प्रफुल्लित करन दा जिहड़ा आपां कह दईए ओह उहनां दे बादल साहब दी बदौलती है। ठीक है, साडे जने सारे साडे उस गल नाल इन्ना ही सानूं इस गल दा जने इक इतिहास आ इह। हां जी, बिठा देना। हां जी,
ਵੀ ਤੁਹਾਡੀ ਕਹਿੰਦੇ ਆ ਨਾ ਵੀ ਜਿਹੜਾ ਆਦਮੀ ਆ ਨਾ ਇਹ ਸੋਸ਼ਲ ਇੱਕ ਪ੍ਰਾਣੀ ਹੈ, ਸੋਸ਼ਲ ਸਮਾਜਿਕ ਜਿਹੜਾ ਪ੍ਰਾਣੀ ਹੈ, ਬਿਨਾਂ ਇਹ ਜਿਹੜਾ ਨਾ ਆਪਦੇ ਤਾਲਮੇਲ ਤੋਂ ਇਕੱਲਾ ਨਹੀਂ ਰਹਿ ਸਕਦਾ ਗਾ। ਇਹਨੇ ਤੁਹਾਡਾ ਜਿਹੜਾ ਸੋਸ਼ਲ ਨੈਟਵਰਕ ਐਡਾ ਸਟਰੋਂਗ ਕਰ ਦੇਣਾ, ਐਸਾ ਕਰ ਦੇਣਾ, ਉੱਥੋਂ ਤੱਕ ਪਹੁੰਚਾ ਦੇਣਾ, ਇਹਦੇ ਜੇ ਲੋਕ ਜੋੜ ਦੇਣੇ ਤੁਹਾਡੇ ਨਾਲ, ਤੁਸੀਂ ਸੋਚ ਨਹੀਂ ਸਕਦੇ। ਉਹ ਤੁਹਾਡੇ ਤੇ ਵੀ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਨਾ, ਔਰ ਇੱਕ ਸਭ ਤੋਂ ਵੱਡੀ ਗੱਲ ਮੈਨੂੰ ਭਾਜੀ ਪਤਾ ਕੀ ਲੱਗੀ, ਜਿਵੇਂ ਕਿ ਐਗਰੈਸਿਵ ਨਹੀਂ ਗਾ ਵੀ ਠੀਕ ਹੈ, ਜਿਹਦੀ ਜਗ੍ਹਾ ਤੇ ਹੋਣਾ ਚਾਹੀਦਾ ਐਗਰੈਸਿਵ ਉੱਥੇ ਤਾਂ ਹੋਏਗਾ ਹੀ ਵੀ ਮੈਟ ਕਰਾਉਣਾ, ਬਟ ਹੁਣ ਆਰਾਮ ਨਾਲ ਖੜਾ। ਹਾਂਜੀ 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 ਬਹੁਤ ਭਾਜੀ, ਜਿਹੜਾ ਨਾ ਇਹਦੀ ਬੋਡੀ ਮਾਰਕਿੰਗ ਜਿਹੜੇ ਕਰੈਕਟਰਿਸਟਿਕ ਬਹੁਤ ਸੁੰਦਰ ਲੱਗਦੇ ਨੇ। ਸਾਊ ਪਣ ਇਸ ਤਰ੍ਹਾਂ ਵੀ ਅੱਜ ਤੱਕ ਘੋੜੇ ਨੇ, ਹਾਂਜੀ ਜਿਵੇਂ ਘੋੜੀਆਂ ਮੀਟਿੰਗ ਵਾਸਤੇ ਛੋਟੇ ਬੱਚੇ ਉਹ ਘੋੜੇ ਦੇ ਥੱਲੇ ਵੀ ਆੜਦੇ, ਅੱਜ ਤੱਕ ਇਹਨੇ ਕਿਸੇ ਦੀ ਲੱਤ ਨਹੀਂ ਮਾਰੀ, ਕਿਸੇ ਨਾ ਮੂੰਹ ਦਾ ਚੱਬਾ ਨਹੀਂ ਚਲਾਇਆ, ਠੀਕ ਹੈ ਜੀ, ਕਿਸੇ ਦਾ ਕੋਈ ਜਾਣੀ ਇਹ ਨਹੀਂ ਵੀ ਜੇ ਜਾਨਵਰ ਨੂੰ ਹੁਣ ਮੈਂ ਇਹਦੇ ਪਿਛਲੇ ਪਾਸੇ ਪੂਛਾ ਥਾ ਇਹ ਖੜ ਜੂਗਾ, ਠੀਕ ਹੈ ਜੀ, ਇਹ ਨਹੀਂ ਗੱਲ ਹੋਊਗੀ ਵੀ ਉਹ ਜਾਨਵਰਾਂ ਨੂੰ ਜਿਵੇਂ ਲੱਤ ਚਲਾਉ ਜਾਂ ਕੋਈ ਉਸ ਤਰ੍ਹਾਂ ਨਹੀਂ ਹੈਗਾ ਜੀ, ਠੀਕ ਹੈ। ਅਤੇ ਸਭ ਤੋਂ ਵੱਡੀ ਗੱਲ ਇੱਕ ਮਾਣ ਦੀ ਹੋਰ ਗੱਲ ਹੈ, ਹਾਂਜੀ, ਜਦੋਂ ਸਾਡੇ ਕੋਲ ਵੱਡਾ ਘੋੜਾ ਚੱਲਦਾ ਸੀ ਉਹਦੀ ਮੀਟਿੰਗ ਵਾਸਤੇ ਮੇਸ਼ਿੰਦਰ ਬਾਦਲ ਦੀਆਂ ਘੋੜੀਆਂ ਵੀ ਸਾਡੇ ਕੋਲ ਮੀਟ ਹੋਣ ਵਾਸਤੇ ਆਈਆਂ। ਅੱਛਾ ਜੀ, ਠੀਕ ਹੈ। ਉਹਨਾਂ ਉਹਨਾਂ ਨਾਲ ਜਦੋਂ ਜਿਹੜੇ ਦੂਸਰੇ ਜਿਹੜੇ ਬਿਜ਼ਨਸਮੈਨ ਸੀ, ਹਾਂਜੀ, ਉਹਨਾਂ ਦਾ ਜਦੋਂ ਨਾਂ ਲੈਂਦੇ ਉਹ ਸਿਰਫ ਫੋਨ 'ਤੇ ਗੱਲ ਹੁੰਦੀ ਸੀ ਉਹਨਾਂ ਨਾਲ। ਅੱਛਾ ਜੀ, ਪਰ ਉਹਨਾਂ ਦੀ ਥਿੰਕਿੰਗ ਵੇਖ ਲਓ ਇਸ ਤਰ੍ਹਾਂ ਦੀ ਆ ਵੀ ਉਹਨਾਂ ਨੇ ਆਪਾਂ ਨੂੰ ਇੱਕ ਸਪੈਸ਼ਲ ਜਾਣੀ, ਠੀਕ ਹੈ ਜੀ, ਵੀ ਜਦੋਂ ਵੀ ਕਿਤੇ ਕੋਈ ਗੱਲ ਚੱਲਣੀ, ਹਾਂਜੀ, ਠੀਕ ਹੈ ਜੀ, ਵੀ ਉਹਨਾਂ ਦੇ ਮਨ 'ਚ ਇੱਕ ਸਪੈਸ਼ਲ ਜਾਣੀ ਆਪਣੇ ਪ੍ਰਤੀ ਉਹਨਾਂ ਦੇ ਦਿਲ 'ਚ ਕੋਈ ਜਗ੍ਹਾ ਸੀਗੀ। ਠੀਕ ਹੈ ਜੀ, ਠੀਕ ਹੈ, ਓਕੇ। ਅੱਛਾ ਬਾਈ ਜੀ, ਇਹਦੀ ਬੋਡੀ ਮਾਰਕਿੰਗ ਬਾਰੇ ਦੱਸੋ ਜੀ। ਬੋਡੀ ਮਾਰਕਿੰਗ ਇਹਦੇ ਜਿਹੜੀ ਬਾਲ ਭੋਰੀ ਅੱਜ ਕੱਲ੍ਹ ਜਿਹੜੀ ਜੋ ਵੀ ਚੱਲਦੀ ਆ, ਹਾਂਜੀ, ਜਿਹੜੀ ਭਾਗ ਭੋਰੀ ਆ, ਮੱਥੇ ਦੀ ਭੋਰੀ ਜਿਹਨੂੰ ਆਪਾਂ ਕਹਿੰਦੇ ਹਾਂ, ਹਾਂਜੀ, ਉਹ ਬਿਲਕੁਲ ਇਹਦੀ ਸਹੀ ਆ, ਦੇਮਾਨ ਆ, ਹਾਂਜੀ, ਅਤੇ ਬਾਗ ਭੋਰੀ ਆ, ਠੀਕ ਹੈ ਜੀ। ਇਸ ਤੋਂ ਵੱਖਰੀ ਹੋਰ ਇਹਦੇ ਸਰੀਰ 'ਤੇ ਕੋਈ ਇਸ ਤਰ੍ਹਾਂ ਦੀ ਕੋਈ ਨੈਗੇਟਿਵ ਦੇਮਾਨ ਵੀ ਹੈ, ਠੀਕ ਹੈ ਜੀ, ਦੇਮਾਨ, ਹਾਂਜੀ, ਭਾਗ ਭੋਰੀ, ਹਾਂਜੀ, ਅਤੇ ਬਾਗ ਭੋਰੀਆਂ ਜਿਹੜੀਆਂ ਦੋਨੇ ਪਾਸੇ, ਠੀਕ ਹੋ ਜੀ, ਸਟਰਕਚਰ ਤਾਂ ਤਕੜੀ ਆ ਬਹੁਤ, ਅਤੇ ਇਸ ਨੂੰ ਹੀ ਪਸੰਦ ਕੀਤਾ ਜਾਂਦਾ, ਜਿਹੜੀ ਥਾਂ ਥਾਂ ਭੋਰੀ ਆ ਜਿਹੜੇ ਜਾਨਵਰਾਂ ਦੇ, ਹਾਂਜੀ, ਉਹਨਾਂ ਨੂੰ ਵੀ ਨੈਗੇਟਿਵ ਮੰਨਿਆ ਜਾਂਦਾ ਜੀ, ਠੀਕ ਹੈ। ਪਰ ਇਸ ਨੂੰ ਬਾਲ ਭੋਰੀ ਇਹਦੇ ਬੱਚਿਆਂ ਦੀ ਵੀ ਇਸ ਤਰ੍ਹਾਂ ਆਈ ਆ, ਹਾਂਜੀ, ਵੀ ਕੋਈ ਇਸ ਤਰ੍ਹਾਂ ਨਹੀਂ ਹੋਇਆ ਵੀ ਕੋਈ ਬੰਦਾ ਵੀ ਉਸ ਗੱਲ 'ਤੇ ਹੱਸਦਾ ਰਹੇ ਜਾਂ ਵੀ ਯਾਰ ਉਹਦੇ ਆਹ ਬੱਚੇ ਇਸ ਤਰ੍ਹਾਂ ਆਏ ਇਸ ਤਰ੍ਹਾਂ ਆਏ, ਹਾਂਜੀ, ਉਸ ਨੈੱਕ ਵੀ ਪੂਰੀ ਐਂ ਜਿਹੜਾ ਧੋਣ ਤਾਂ ਪੂਰਾ ਜਿਹੜਾ ਨਾ, ਹਾਂਜੀ ਹਾਂਜੀ, ਠੀਕ ਹੈ। ਸਾਊ ਪਣ ਇੰਨਾ, ਹਾਂਜੀ, ਵੀ ਭਲਾ ਜੀ ਅਸੀਂ ਇਹਨੂੰ ਕੰਡਿਆਲਾ ਪਾਈਏ ਜਾਂ ਰੱਸਾ ਪਾਈਏ, ਹਾਂਜੀ, ਜਿੱਧਰ ਲਿਜਾਈਏ, ਠੀਕ ਹੈ। ਅਤੇ ਰਾਈਡ ਕਿੰਨੀ ਕਰਵਾਉਂਦੇ ਹੋ ਜੀ? ਰਾਈਡਿੰਗ ਜੀ ਮੇਰੇ ਜਾਣੀ ਬਿਮਾਰ ਹੋਣ ਤੋਂ ਪਹਿਲਾਂ, ਹਾਂਜੀ, ਅਸੀਂ ਕਾਫੀ ਇਹਦੀ ਰਾਈਡਿੰਗ ਕਰਾਈ, ਹਾਂਜੀ, ਪਰ ਹੁਣ ਥੋੜ੍ਹੀ ਸਮੱਸਿਆਵਾਂ ਨੇ ਅਤੇ ਥੋੜ੍ਹੀ ਸੀਮਤ, ਪਰ ਸਾਡੇ ਕੋਲ ਖੁੱਲ੍ਹੀ ਜਗ੍ਹਾ ਇੱਥੇ ਹੈਗੀ ਆ, ਅੱਛਾ, ਉੱਥੇ ਉਹਦੇ 'ਚ ਪੂਰਾ ਖੁੱਲ੍ਹਾ ਭੱਜ ਨੱਠ ਲੈਂਦਾ ਜੀ, ਠੀਕ ਹੈ ਜੀ। ਅਤੇ ਬਾਈ ਕਰਵਾਉਂਦਾ ਰਾਈਡਿੰਗ ਨਾਲ? ਹਾਂਜੀ, ਇਹ ਨਿਰਮਲ ਸਿੰਘ ਸਰਦੂਲਗੜ੍ਹ ਪਿੰਡ ਇਹਨਾਂ ਦਾ, ਠੀਕ ਹੈ, ਇਹ ਮੇਰੇ ਨਾਲ 15 ਸਾਲ ਤੋਂ ਮੇਰੇ ਕੋਲ ਆਉਂਦੇ ਜਾਂਦੇ ਆ। ਠੀਕ ਹੈ ਬਾਈ, ਮੈਨੂੰ ਵਾਹਵਾ ਸ਼ੌਕੀਨ ਲੱਗਦਾ ਇਹਨਾਂ ਧੋਣ 'ਤੇ ਜਿਹੜਾ ਨਾ ਘੋੜਾ ਬਣਵਾ ਰੱਖਿਆ, ਜਦੋਂ ਵੀ ਮੈਨੂੰ ਲੋੜ ਪੈਂਦੀ ਇਹਨਾਂ ਦੀ ਇਹ ਮੇਰੇ ਹੈਲਪ ਵਾਸਤੇ ਮੇਰੇ ਕੋਲ ਆਉਂਦੇ। ਚਲੋ ਜੀ, ਜ਼ਰੂਰੀ ਹੈ ਵੀ ਜਿਹੜਾ ਜੀ, ਇਹ ਵੀ ਇੱਕ ਦੇਖੋ ਜੀ, ਕੋਈ ਵੀ ਸੰਕਟ ਆਉਂਦਾ ਜਾਂ ਕੁਛ ਵੀ ਹੁੰਦਾ ਉਹ ਪਰਮਾਤਮਾ ਵੱਲੋਂ ਉਸ ਉਹਨੂੰ ਉਦੋਂ ਪਹਿਲਾਂ ਉਹਦਾ ਇੰਤਜ਼ਾਮ ਕੀਤਾ ਜਾਂਦਾ ਜੀ, ਅਤੇ ਬਹੁਤ ਵਧੀਆ। ਹੁਣ ਦੇਖੋ ਜੀ ਕਿਆ ਨਖਰਾ, ਬੱਲੇ ਬੱਲੇ ਆ ਜਾ ਬੱਚੇ, ਦੇਖੋ ਜੀ ਨਖਰਾ ਦੇਖੋ ਤੁਸੀਂ ਘੋੜੇ ਦਾ, ਸਾਊ ਆ ਵਾਕੇ ਬਈ, ਇੰਨੇ ਵਿੱਚ ਤਾਂ ਕੰਨ ਪਿੱਛੇ ਕਰਕੇ ਤੇ ਸ਼ੇਰ ਵਾਂਗੂ ਆ ਜਾਂਦੇ ਕੋਲੇ। ਇੱਕ ਹੋਰ ਪੋਜ਼ਿਟਿਵ ਜਿਹੜਾ ਪੱਖ ਨਾ ਜੀ ਵੀ ਜੀ, ਇੱਕ ਹੋਰ ਸੁਣਸਾਂ, ਹਾਂਜੀ, ਵੀ ਜੇ 100 ਬੱਚਾ ਹੈ ਤੇ 90 ਵਿਸ਼ੇਰੀਆਂ ਹੈ। ਅੱਛਾ ਜੀ, ਇਹ ਵੀ ਹਾਂ, ਇਹ ਵੀ ਬਹੁਤ ਵੱਡੀ ਗੱਲ ਹੈ ਜੀ। ਤੇ 10 ਬੱਚੇ ਜਿਹੜੇ ਆ, ਹਾਂਜੀ, ਉਹ ਸਟਾਲੀਅਨ ਬਣਨ ਦਾ ਹੱਕ ਰੱਖਦੇ ਜੀ। ਅੱਛਾ ਜੀ, ਤੇ ਅੱਜ ਤੱਕ ਦੇ ਸਭ ਤੋਂ ਵੱਧ ਬੱਚੇ ਜਿਹੜੇ ਇਹਨੇ ਪੈਦਾ ਕੀਤੇ ਆ ਜਿਹੜੇ ਸਟਾਲੀਅਨ ਵਿਸ਼ੇਰੇ ਘੋੜੇ ਬਣੇ ਆ। ਹਾਂਜੀ, ਇਹਦੇ ਨਾਲੋਂ ਵੀ ਅਸੀਂ ਚੰਗਾ ਕਹਿ ਸਕਦੇ ਹਾਂ, ਇਹ ਤੋਂ ਨਰਮ ਨਹੀਂ ਕਹਿ ਸਕਦੇ, ਠੀਕ ਹੈ ਜੀ, ਸਮੁੰਦਰ। ਹਾਂਜੀ, ਇੰਨੇ ਵਧੀਆ ਬੱਚੇ ਪੈਦਾ ਕੀਤੇ ਬਾਡੀ ਦੇ, ਹਾਂਜੀ, ਉਹਦੀ ਮਜ਼ਬੂਤੀ ਦੇ, ਉਹਦੇ ਲੰਬਾਈ ਦੇ, ਹਾਂਜੀ, ਤੇ ਉਮਰ ਮੁਤਾਬਕ ਜਿਹੜੇ 2 ਦੰਦ 4 ਜਾਂ ਨਕੰਦ ਬੱਚੇ ਆ, ਹਾਂਜੀ, ਜੇ ਉਹਨਾਂ ਨੂੰ ਇਹਦੇ ਬਰਾਬਰ ਖੜਾਈਏ ਤਾਂ ਉਹਨੂੰ ਅਸੀਂ 21-19 ਕਵਾਂਗੇ, ਨਾ ਸੋਰੀ 19-21 ਕਵਾਂਗੇ, 19-21 ਕਵਾਂਗੇ, ਠੀਕ ਹੈ, ਬਿਲਕੁਲ ਬਾਈ,
बहुत भाजी जरा ना एक ये एक गल मान ली आप भी परमात्मा की कृपा बिना जरा ये चीजा अपन मिलती नहीं है। ठीक है भाई एक गल दसो भी जी आप पाने मूँह बिट पाने जी शार्प कंडियाली पानी चाहिए है या नॉर्मल पानी चाहिए है। जानवर कई जानवर इना करके आंदे कंडाला पों डर पिछे डगदे धौन कठी करदे जो तुरन दी दिक्कत आउंदी98147465 वेल बूल पूरी है हूँ कन्न जोड़े जी वाह जी वाह देखो। अच्छा भाई जिमें बाई जी पिछे प्रेम करी जाता बाई नू देखो ए कोई डर वाली गल ही नहीं गी। हाँ जी, हाँ जी, हाँ जी। कई जगह मैं देखिया भी ए इन्ने अग्रेसिव होंगे मतलब ए लगता भी ये खा जाएंगे आप नू भी डर आता भी कि यार चब्बा चुब्बा ना मार ले। मैं भी हूँ जिमें गल करते फोन जिम्मे करते करते आ मेरा आ देखो जी हूँ आ मैं हाथ लाता तो मतलब एक आप नू भी एक खुशी जी होंगी है भी यार कि प्यार करता जानवर ये तुम ए ब्लड लाइन चा या थोड़ी भी मेहनत कोई लगी है कि मेरे बारे की विचार है थोड़े जी ब्लड लाइन भी कह सकते हैं। हाँ जी पर आपकी मेहनत साड़ी इन्नी आ। हाँ जी छोटे बच्चे तो लैके हाँ जी जिन्ना चेर साढ़े को जानवर रहा है। हाँ जी दिन च असि सारा दिन इन्होंने दुआले घूमने जी। ठीक है जी इन्हों साफ सुथरे करना। हाँ जी इन्हों कोई चीज खवानी पीनी। हाँ जी इन्होंने मूँह तक भी हाथ देना। ठीक है जी कन्ना दे विचार आम आम जानवर जो कन्ना हाथ लाने डरते हैं। हाँ जी असि हर रोज ये कम साफ करने क्योंकि अजकल माड़ी मोटी कोई जूं चिड़ी कोई कुछ भी असि उन्होंने साफ करना। हाँ जी बिलकुल मेले च घोड़िया वेख के कोई वीर ना नी ओथे भी साफ जो बंदा उपर बैठ गया इन्हें वधिया ढंग नाल ही ओथे आपदी जनत्यान तुरना ਇਹ ਪਹਿਲਾਂ ਅਸੀਂ ਵੱਡੇ ਘੋੜੇ ਤੇ ਮੈਂ ਆਪ ਖੁਦ ਵੀ ਬਿੰਦਾ ਰਿਹਾ। ਠੀਕ ਹੈ ਜੀ ਇਸ ਤੇ ਵੀ ਜਿੰਨਾ ਟਾਈਮ ਅਸੀਂ ਮੇਲੇ ਲਗਾਏ ਆ। ਹਾਂਜੀ ਇਹ ਨਹੀਂ ਵੀ ਜਾਨਵਰ ਕੋਈ ਤੰਬੂ ਹੇਠ ਨਾ ਵੜੂ ਜਾਂ ਕੋਈ ਪਿਛਾੜੀ ਨਾ ਲਾਓ ਜਾਂ ਕੋਈ ਰੱਸਾ ਤੜਾਓ। ਹਾਂਜੀ ਇਸ ਤਰ੍ਹਾਂ ਕੋਈ ਗੱਲ ਨਹੀਂ। ਠੀਕ ਹੈ ਜੀ ਹਾਂਜੀ ਇੱਕ ਗੱਲ ਹੋਰ ਵੀ ਲੱਗਦੀ ਜਿਹੜਾ ਜਾਨਵਰ ਜਿਵੇਂ ਤਬਕ ਜਾਂਦਾ ਇੱਕੋ ਦਮ ਇਹ ਮਤਲਬ ਇਹ ਮੇਰੇ ਹਿਸਾਬ ਨਾਲ ਤਾਂ ਮੈਨੂੰ ਐਂ ਲੱਗਦਾ ਵੀ ਦਿਲ ਦੀ ਗੱਲ ਹੀ ਹੁੰਦੀ ਹੈ ਜਾਨਵਰ ਦੀ ਇਹ ਜਿਵੇਂ ਹੁਣ ਐਂ ਜਾਂ ਤਾਂ ਦਿਲ ਥੋੜਾ ਖੁੱਲਾ ਹੋਣਾ ਜਿਵੇਂ ਆਮ ਦਲੇਰ ਕਹਿ ਦਿੰਦੇ ਆਪਾਂ। ਹਾਂਜੀ ਹਾਂਜੀ ਕੋਈ ਉਹ ਜਿਹਾ ਸਿਸਟਮ ਵੀ ਹੋ ਸਕਦਾ ਆਮ ਜਾਨਵਰ ਦੇਖਦੇ ਐਂ ਹੀ ਧਮਕੀ ਜਾਣਗੇ ਜਿਵੇਂ ਖੜੇ ਖੜੇ ਨਾ ਇੱਕੋਦਮ ਹੀ ਜਿਹੜਾ ਉਹ ਜਿਹਾ ਜਾਨਵਰ ਸੱਟ ਵੀ ਖਾ ਲੈਂਦਾ ਪਤਾ ਕੀ ਗੱਲ। ਹਾਂਜੀ ਜਦੋਂ ਅਸੀਂ ਸ਼ੁਰੂ ਕਰਦੇ ਨਾ ਇਹਨੂੰ ਬਾਹਰ ਲੈ ਆ ਤੋਰਨ ਵਾਸਤੇ ਰਾਈਡਿੰਗ ਸਿਖਾਉਂਦੇ ਹਾਂ। ਹਾਂਜੀ ਸਾਡਾ ਇਹ ਸੁਭਾਅ ਵੀ ਗਿੱਲਾ ਸੁੱਕਾ ਜਦੋਂ ਵੀ ਅਸੀਂ ਪਹਿਲਾਂ ਗਿੱਲੇ 'ਚ ਇਹਨੂੰ ਪੈਰ ਰਖਾਉਣਾ। ਅੱਛਾ ਜੀ ਠੀਕ ਹੈ ਗਿੱਲੇ ਥਾਂ ਪੈਰ ਰਖਾਉਣਾ ਉਹੋ ਹੀ ਜਗ੍ਹਾ 'ਤੇ ਜਿੱਥੇ ਜਾਣੀ ਇਹ ਤਰਾਕੂਗਾ ਅਤੇ ਉਹਨੂੰ ਪਹਿਲਾਂ ਹੀ ਉੱਥੇ ਲੈ ਜਾ ਪਹਿਲਾਂ ਹੀ ਮਤਲਬ ਇਹਨੂੰ ਇਹਦੀ ਤੁਸੀਂ ਜਿਹੜੀ ਹੈ ਨਾ ਇਹਦੀ ਪਰਵਰਿਸ਼ ਹੀ ਉਸੇ ਹਿਸਾਬ ਨਾਲ ਕੀਤੀ ਹੈ ਅਤੇ ਇੱਦੋਂ ਪਹਿਲਾਂ ਜਦੋਂ ਥੋੜ੍ਹਾ ਮੇਰੇ ਕੋਲ ਕੰਮ ਜ਼ਿਆਦਾ ਸੀਗਾ ਅਤੇ ਮੇਰਾ ਟਾਈਮ ਹੀ ਲੱਗਦਾ ਹੀ ਜਾਂਦਾ ਰਾਤ ਨੂੰ ਤੋਰਨਾ ਜਾਂ ਤਾਂ ਕਿ ਸਵੇਰ ਉੱਠ ਕੇ ਘੋੜਾ ਤੋਰਨਾ। ਠੀਕ ਹੈ ਜੀ ਅਤੇ ਤੋਰਨਾ ਵੀ ਅਸੀਂ ਵੀ ਰਸਤੇ ਜੇ ਕੋਈ ਵਾਹਣ 'ਚ ਪਾਣੀ ਖੜਾ ਜਾਂ ਖਾਲੇ 'ਚ ਪਾਣੀ ਖੜਾ ਅਸੀਂ ਉਹਨੂੰ ਖਾਲੇ ਦੇ ਵਿੱਚ ਹੀ ਕੱਢ ਦੇਣਾ। ਹਾਂਜੀ ਉਹਦੇ ਨਾਲ ਜਾਨਵਰ ਦਾ ਉਹ ਬਣਿਆ ਰਹਿੰਦਾ ਵੀ ਕੋਈ ਗੱਲ ਨਹੀਂ ਵੀ ਮੈਂ ਇਸ ਤੋਂ ਵੀ ਕੋਈ ਮੈਨੂੰ ਡਰ ਨਹੀਂ ਮੈਨੂੰ ਡਰ ਨਹੀਂ ਗਾ
खेत भी उस लैके जाते हुण इहनू की आ बंदे ने आपदे वांगू सोहल कर लिया असल च जिहड़ा मैं हिसाब लाया सोहल तो ही इन्ने हो गए ਸਾਡੇ ਸਤਿਕਾਰ ਚਾਚਾ ਜੀ ਰਾਜ ਸਿੰਘ ਰਾਜੇ ਨੇ ਤੋਂ ਹਾਂਜੀ ਠੀਕ ਹੈ ਜੀ ਉਹਨਾਂ ਦੀ ਉਮਰ ਇਸ ਟਾਈਮ 80 ਸਾਲ ਆਈ ਠੀਕ ਹੈ ਜੀ ਉਹਨਾਂ ਦੀ ਸਵਾਰੀ ਇਸ ਤਰ੍ਹਾਂ ਦੀ ਹੈ ਵੀ ਉਹ ਅੱਜ ਵੀ ਸਵਾਰੀ ਕਰਕੇ ਇੰਨੇ ਖੁਸ਼ ਹੈ ਠੀਕ ਹੈ ਉਹਨਾਂ ਦੀ ਸਵਾਰੀ ਕੀਤੇ ਜਾਨਵਰ ਵੀ ਜੇ ਉਹਨਾਂ ਦਾ ਨਾ ਇੱਕ ਦੋਸਤ ਹੁੰਦਾ ਸੀ ਕਣੀ ਬਾਜੇ ਦਾ ਹਾਂਜੀ ਉਹਨਾਂ ਨੇ ਉੱਥੇ ਘੋੜੀ ਦੇ ਜਾਣਾ ਠੀਕ ਹੈ ਜੀ ਉਹਨਾਂ ਦੇ ਇੱਕ ਰਿਸ਼ਤੇਦਾਰੀ ਇੱਥੇ ਸੀਗੀ ਭਲੂਰ ਉਹਨਾਂ ਨੇ ਬੇਟੀਆਂ ਵਿਆਹੀਆਂ ਸੀਗੀਆਂ ਹਾਂਜੀ ਉੱਥੇ ਜਾਣਾ ਹੋਰ ਜਿੱਥੇ ਅੱਜ ਤੋਂ ਜਾਣੀ 30-35 ਕਿਲੋਮੀਟਰ ਤੱਕ ਹਾਂਜੀ ਉਹਨੇ ਅੱਜ ਵੀ ਉਹ ਘੋੜੀ ਦੇ ਜਾਂਦੇ ਆ ਵਾਹ ਜੀ ਵਾਹ ਉਹ ਫਿਰ ਬੋਡੀ ਫਿੱਟ ਰਹਿੰਦੀ ਹੈ ਜੀ ਇੱਥੇ ਇੱਕ ਆਹ ਵੀ ਗੱਲ ਆਪਾਂ ਤੁਹਾਨੂੰ ਪੁੱਛ ਲਈਏ ਹਾਂਜੀ ਮੰਨ ਲਓ ਲਗਾਤਾਰ ਬੰਦਾ ਜੇ ਸ਼ੇਕ ਜਿਵੇਂ ਮੰਨ ਲਓ ਕਰਦਾ ਰਹੇ ਜਿਵੇਂ ਐਕਸਰਸਾਈਜ਼ ਬੋਡੀ ਸ਼ੇਕ ਹੁੰਦੀ ਰਹਿੰਦੀ ਹੈ ਹਾਂਜੀ ਉਹਦੇ ਨਾਲ ਜਿਹੜਾ ਸੈੱਟ ਰਹਿੰਦੀ ਹੈ ਬੋਡੀ ਸਹੀ ਗੱਲ ਹੈ ਹਾਂਜੀ ਹਾਂਜੀ ਅਤੇ ਜੇ ਅਸੀਂ ਇਹ ਸੋਚਦੇ ਅੱਜ ਕੱਲ੍ਹ ਦੇ 80 ਸਾਲ ਦਾ ਬੰਦਾ ਹਾਂਜੀ ਵੀ ਤੁਰਨ ਤੋਂ ਹੀ ਉਹ ਝਿਜਕੂਗਾ ਵੀ ਯਾਰ ਮੈਂ ਡਿੱਗ ਨਾ ਪਵਾਂ ਹਾਂਜੀ ਪਰ ਉਹ ਅੱਜ ਵੀ ਘੋੜੀ 'ਤੇ ਸਫ਼ਰ ਕਰਦੇ ਜੀ ਠੀਕ ਹੈ ਜੀ ਅਤੇ ਅਸੀਂ ਮੈਂ ਤਕਰੀਬਨ 14-15 ਸਾਲ ਦੀ ਉਮਰ 'ਚ ਸੀ ਜਦੋਂ ਮੈਂ ਉਹਨਾਂ ਦੀ ਛਾਂ ਹੇਠ ਆਇਆ ਜੀ ਵਾਹ ਜੀ ਵਾਹ ਅਤੇ ਅੱਜ ਤੱਕ ਅਸੀਂ ਉਹਨਾਂ ਨੂੰ ਐਂ ਸੋਚਦੇ ਵੀ ਉਹ ਉਹਨਾਂ ਦੀ ਲੰਬੀ ਇੰਨੀ ਲੰਬੀ ਉਮਰ ਹੋਵੇ ਵੀ ਉਹਨਾਂ ਤੋਂ ਅਸੀਂ ਇੰਨਾ ਕੁਛ ਹੋਰ ਸਿੱਖ ਲਈਏ ਹਾਂਜੀ ਵੀ ਜਿਹੜਾ ਸਾਨੂੰ ਵੀ ਗਾਹਾਂ ਵੀ ਉਹ ਕੰਮ ਆਵੇ ਠੀਕ ਹੈ ਅਤੇ ਬਾਈ ਜੀ ਆਪਣੇ ਇੱਧਰ ਤੁਸੀਂ ਇੱਕ ਫਾਰਮ ਦੱਸ ਰਹੇ ਤੁਹਾਡੇ ਬਣਾਇਆ ਹੋਇਆ ਨਾਲ ਹੀ ਹੋਰ ਉੱਧਰ ਆਪਣੇ ਚੱਕਰ ਲਵਾਓ ਠੀਕ ਹੈ ਕਿਹਦਾ ਬੱਚਾ ਕਹਿੰਦੇ ਤੁਸੀਂ ਦੱਸ ਰਹੇ ਸੀ ਬੱਚਾ ਉਹ ਦਿਖਾਓ ਜੀ ਚਲੋ ਪਹਿਲਾਂ ਆਪਾਂ ਉੱਧਰ ਚੱਲਦੇ ਹਾਂ ਆ ਜਾਓ ਜੀ ਇਹਦੇ ਬੱਚੇ ਵੱਲ ਚੱਲਦੇ ਹਾਂ ਆਪਾਂ ਉੱਧਰ ਅਤੇ ਵੀਰਿਓ ਇਹ ਪਾਰਟਸ ਬਣਨਗੇ ਇਹ ਜਿਹੜੀਆਂ ਵੀਡੀਓਜ਼ ਦੇ ਹੁਣ ਇੰਟਰਵਿਊ ਚੱਲ ਰਿਹਾ ਸਵਾਦ ਆ ਰਿਹਾ ਤੁਹਾਨੂੰ ਵੀ ਇੱਦਾਂ ਹੀ ਸਵਾਦ ਆ ਰਿਹਾ ਹੋਊਗਾ ਗੱਲਾਂ ਦਾ ਅਤੇ ਹੁਣ ਕੀ ਪਤਾ ਵੀ ਕਿੰਨੀ ਲੰਮੀ ਜਾ ਸਕਦੀ ਹੈ ਕੋਈ ਪਤਾ ਨਹੀਂ ਪਾਰਟਸ ਬਣਨਗੇ ਜਿੱਥੇ ਮੈਨੂੰ ਲੱਗੂਗਾ ਵੀ ਇੱਥੇ ਜੇ ਠੀਕ ਹੈ ਉੱਥੇ ਕੱਟ ਲਾ ਕੇ ਅਤੇ ਜਿਹੜਾ ਪਾਰਟ ਵਨ ਤਾਂ ਆ ਹੀ ਜਾਊਗਾ ਪਾਰਟ 2 ਪਾਰਟ 3 ਇਸ ਤਰੀਕੇ ਨਾਲ ਮੈਂ ਇਹਨੂੰ ਕਰ ਦੂੰਗਾ ਅਤੇ ਬਾਈ ਜੀ ਉਹ ਬੱਚਾ ਦੂਜੀ ਸਾਈਡ 'ਤੇ ਹਾਂਜੀ ਹਾਂਜੀ ਠੀਕ ਹੈ ਇਹ ਮਿੰਟੂ ਰੋਡੇ ਵਾਲੇ ਜੀ ਆਪਣੇ ਨਾਲ ਹੁਣ ਸਵਾਰ ਕੇ ਦਿਖਾ ਦੇਣਾ ਮਿੰਟੂ ਰੋਡੇ ਵਾਲਾ ਹਾਂਜੀ ਹਾਂਜੀ